मौसम मीह ते तबाही नाल जुड़ियां खबरां, किसानां दे पार्लीमेंट सैशन दीआं अपडेट्स अते प्रधान दी कुर्सी पिछे कैप्टन ते सिद्धू की कुछ कर रहे ने, इन्हां सारीआं खबरां दे नाल नाल भारत अते पूरी दुनिया दीआं खबरां दे एमरजेंसी बुलेटिन दे विच तुहाडा सब दा स्वागत है। मैं हरशरण कौर, सत श्री अकाल। सब तो पहला पंजाब दीआं खबरां दी गल करांगे ते पंजाब दीआं खबरां शुरू करन तो पहला मौसम दी जानकारी तुहानूं दे दिंदे आं। मौसम विभाग ने उत्तरी भारत विच 21 जुलाई तक भारी मीह दी भविष्यवाणी कीती है। IMD यानी कि भारतीय मौसम विभाग ने उत्तरी भारत विच 18 यानी कि ऐतवार तो लैके 19-20 मंगलवार तक 19-20 जुलाई अते पछमी तट ते 23 जुलाई तक तेज मीह दी भविष्यवाणी कीती है। अगले 24 घंटिया दे विच यूपी, गुजरात, मध्य प्रदेश ते पूर्वी राजस्थान दे विच असमानी बिजली डिगण दी वी चेतावनी दित्ती है। IMD ने कहा है कि पंजाब, हरियाणा, राजस्थान, यूपी अते मध्य प्रदेश विच 18 तो 21 जुलाई तक भारी अते दरमियाने मीह दी पूरी संभावना है। इसे दरमियान थानू दिल्ली दीआं तस्वीरां दिखा दिंदे आं। राजधानी दिल्ली दे विच भारी मीह पिया है, झम झम पैंदे मीह दीआं तस्वीरां तुसीं देख सकदे हो। इत्थे लोकां नूं गर्मी तों राहत मिली है क्योंकि ऐतवार पूरा दिन बदलवाही दिल्ली दे विच बनी रही, पर इस दे नाल ही हुम्मस वाला पूरा माहौल बनिया होया सी। लोक उड़ीक कर रहे सी कि इह बदल वरणगे कदों। आखिरकार शाम तक बदल वरने शुरू हो गए ते मीह है जिहड़ा उस दी आवाज़ तुसीं सुन सकदे हो, उस दीआं तस्वीरां तुसीं देख सकदे हो। इस दे नाल ही पंजाब दे मानसा जिले दे कुछ इलाकियां समेत पंजाब दीआं होर कई थावां तों वी मीह पैण दीआं खबरां ने। तुहाडे जिले दे विच, तुहाडे पिंड शहर दे विच मीह पिया है जां नहीं पिया, सानूं कमेंट बॉक्स दे विच तुसीं जरूर दस्सिओ। ते मानसून दा इह मीह कई थावां ते तबाही वी मचा रहा है। मौसम विभाग ने हिमाचल प्रदेश दे कई इलाकियां दे विच मुड़ तों बदल फटण वर्गियां घटनावां दी संभावना वी दित्ती है। खदशा जताया कि अजिहियां घटनावां मुड़ वापर सकदियां ने जिवें पहलां धर्मशाला दे विच कुछ दिन पहलां इह घटना वापरी सी। इसे दरमियान मुंबई तो खबरां आ रही ने जिथे भारी मीह कारण घर ढहण ते होर घटनावां दे नाल 25 मौतां हो गई ने। शनिवार की रात नूं मुंबई दे विच मकान डिगण नाल घट्टो घट 25 लोगों की मौत हो गई। अधिकारियों ने इसकी जानकारी ऐतवार नूं नशर की। अग बुझाउण वाले एक अधिकारी ने दस्सिया कि मुंबई के माहौल इलाके के वाशी नाके विच मकान ढहण कारण मौतां होईयां ने। प्रधानमंत्री नरेंद्र मोदी ने भारी मीह कारण वापरियां इन्हां घटनावां विच लोगों दीआं मौतां ते दुख दा प्रगटावा कीता। मौसम दीआं जानकारियां तो बाद किसानां दे संघर्ष नाल जुड़ियां अपडेट्स तुहानूं दस दिंदे आं। चंडीगढ़ पुलिस ने ऐतवार सवेरे मुड़ किसान प्रदर्शनकारियों नूं हिरासत विच लिया, जिन्हां नूं शनिवार रात नूं सैक्टर 48 पुलिस थाने तो रिहा कर दिता गया सी। उन्हां नूं मुड़ ऐतवार नूं सैक्टर 49 थाने लिजाया गया। पुलिस नूं जदों इस बारे पुछया गया तां पुलिस ने कहा कि इन्हां ने पुलिस की कार्रवाई विच विघन पाया, इस करके अदालत लिजाया जा रहा है। संयुक्त किसान मोर्चे ने चंडीगढ़ पुलिस वल्लों 3 प्रदर्शनकारियों की 14 ਦਿਨਾਂ ਦੇ ਲਈ ਨਿਆਇਕ ਹਿਰਾਸਤ ਜਿਹੜੀ ਲਈ ਗਈ ਆ ਉਸ ਦੀ ਨਿੰਦਿਆ ਕੀਤੀ ਹੈ। ਚੰਡੀਗੜ੍ਹ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ ਹੈ ਉਸ ਦੀ ਨਿੰਦਿਆ ਕੀਤੀ ਹੈ। ਕਿਸਾਨ ਲੀਡਰ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਕਿ ਚੰਡੀਗੜ੍ਹ ਦੇ ਪ੍ਰਦਰਸ਼ਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਥਾਂ ਥਾਂ ਤੇ ਛਾਪੇਮਾਰੀ ਕਰ ਰਿਹਾ ਹੈ ਅਤੇ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਾਂ ਤਾਂ ਛਾਪੇਮਾਰੀ ਬੰਦ ਕਰ ਦਿੱਤੀ ਜਾਵੇ, ਨਹੀਂ ਤਾਂ ਮਜਬੂਰਨ ਕੋਈ ਸਖ਼ਤ ਫੈਸਲਾ ਸਾਨੂੰ ਲੈਣਾ ਪਵੇਗਾ ਜੋ ਸਰਕਾਰ ਤੇ ਪ੍ਰਸ਼ਾਸਨ ਦੇ ਗਲੇ ਦੀ ਹੱਡੀ। पुलिस ने काफ़ी लोगों के ऊपर हाथ भी उठाया है और कुछ लोगों को गिरफ्तार कर लिया था, लेकिन सारी कशमकश के बाद रात उनको छोड़ दिया गया था और स्वयं के मुचलके पर छोड़ दिया गया था। लेकिन उसके बाद आज रात को फिर कई लोगों को यहाँ छापेमारी की और उनको उठाया, और अब दिन में भी पुलिस जो है वो छापेमारी कर रही है। उनमें बट्टा मारने वाला एक भी आदमी नहीं है जिन लोगों को पकड़ा है, लेकिन उसके आगे जैसे धरपकड़ जारी है, या तो पुलिस उसको तुरंत बंद कर दे, और अगर पुलिस उसको तुरंत बंद नहीं करती है तो फिर हमारी मजबूरी होगी, हमें उस बात के ऊपर एक्शन लेना होगा। इसे दरमियान चंडीगढ़ पुलिस नाल दलेराना तरीके नाल नजिठण वाले अभिजोत सिंह दे कोल संयुक्त किसान मोर्चे दे लीडर रजिंदर सिंह दीप सिंह वाला अते अदाकारा सोनिया मान पहुंचे। रजिंदर सिंह ने कहा कि अभिजोत सिंह साडे किसान अंदोलन की गहराई ते बुलंदी का प्रतीक बन के उभरिया। दरअसल चंडीगढ़ पुलिस ने शनिवार नूं जदों किसान विरोध कर रहे सी तां उस मसले दे विच 13 साल, कई 11 साल भी कहिंदे ने, उस बच्चे नूं गिरफ्तार कर लिया ते बच्चे ने गिरफ्तारी तो
ਤੋਂ ਬਾਅਦ ਜਿਸ ਤਰ੍ਹਾਂ ਦਾ ਬਿਆਨ ਹੈ ਜਿਹੜਾ ਉਹ ਪੁਲਿਸ ਦੀ ਗੱਡੀ ਦੇ ਵਿੱਚ ਬਹਿ ਕੇ ਥਾਣੇ ਵੱਲ ਜਾਂਦੇ ਹੋਏ ਦਿੱਤਾ ਸੀ, ਉਸ ਤੋਂ ਬਾਅਦ ਹਰ ਕੋਈ ਪੰਜਾਬ ਦੇ ਚੰਡੀਗੜ੍ਹ ਦੇ ਇਸ ਬੱਚੇ ਦੀ ਵਾਹ ਵਾਹ ਕਰ ਰਿਹਾ। ਬੱਚੇ ਨੇ ਕਿਹਾ ਸੀ ਕਿ ਸਾਡੇ ਕੋਲ ਜ਼ਮੀਨ ਨਹੀਂ ਹੈਗੀ ਪਰ ਸਾਡੇ ਕੋਲ ਜ਼ਮੀਰ ਹੈਗੀ ਹੈ। ਸਾਰੇ ਕਿਸਾਨ ਲੀਡਰਾਂ ਨੇ ਅਭਿਜੋਤ ਸਿੰਘ ਨੂੰ ਸ਼ਾਬਾਸ਼ੀ ਦਿੱਤੀ ਹੈ। ਸਿਰਫ ਕਿਸਾਨ ਲੀਡਰਾਂ ਨੇ ਹੀ ਨਹੀਂ, ਸਾਰੇ ਜਿਹੜੇ ਪੰਜਾਬੀ ਨੇ ਤੇ ਕਿਸਾਨਾਂ ਦੀ ਹਮਾਇਤ ਕਰਨ ਵਾਲੇ ਲੋਕ ਨੇ ਉਹ ਅਭਿਜੋਤ ਸਿੰਘ ਦੀ ਵਾਹ ਵਾਹ ਕਰਦੇ ਥੱਕ ਨਹੀਂ ਰਹੇ। ਅਗਲੀ ਖਬਰ ਹਰਿਆਣਾ ਦੇ ਸਿਰਸਾ ਤੋਂ ਹੈ, ਜਿੱਥੇ ਦੇਸ਼ ਧਰੋਹ ਦੇ ਇਲਜ਼ਾਮ 'ਚ ਜੇਲ੍ਹ ਭੇਜੇ ਕਿਸਾਨਾਂ ਨੂੰ ਰਿਹਾਅ ਕਰਨ ਦੇ ਲਈ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨ ਲੀਡਰ ਬਲਦੇਵ ਸਿੰਘ ਸਿਰਸਾ ਨੇ ਹੁਣ ਮਿੰਨੀ ਸਕੱਤਰੇ ਦੇ ਬਾਹਰ ਮਾਰਨ ਵਰਤ ਸ਼ੁਰੂ ਕਰ ਦਿੱਤਾ ਹੈ। ਇੱਥੇ ਕਿਸਾਨਾਂ ਦਾ ਧਰਨਾ ਸ਼ਨੀਵਾਰ ਤੋਂ ਲਗਾਤਾਰ ਜਾਰੀ ਹੈ। ਸਿਰਸਾ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਦਰਜ ਕੀਤੇ ਗਏ ਦੇਸ਼ ਧਰੋਹ ਦੇ ਮੁਕੱਦਮੇ ਤੇ 5 ਕਿਸਾਨਾਂ ਨੂੰ ਜੇਲ੍ਹ ਭੇਜੇ ਜਾਣ ਦੇ ਵਿਰੋਧ ਵਿੱਚ ਕਿਸਾਨਾਂ ਨੇ ਸ਼ਨੀਵਾਰ ਨੂੰ ਮਿੰਨੀ ਸਕੱਤਰੇ ਦੇ ਬਾਹਰ ਉਸ ਵਕਤ ਪੱਕਾ ਮੋਰਚਾ ਲਾ ਦਿੱਤਾ ਸੀ ਜਦੋਂ ਕਿਸਾਨ ਲੀਡਰਾਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵਿਚਾਲੇ ਗੱਲਬਾਤ ਹੈ ਜਿਹੜੀ ਉਹ ਬੇਸਿੱਟਾ ਰਹੀ ਸੀ। ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੰਸਦ ਦੇ ਵਿਰੋਧ ਪ੍ਰਦਰਸ਼ਨ ਦੀ ਤਿਆਰੀ ਵੀ ਜ਼ੋਰਾਂ ਤੇ ਹੈ, ਕਿਉਂਕਿ ਸੋਮਵਾਰ 19 ਜੁਲਾਈ ਤੋਂ ਸੰਸਦ ਦਾ ਮੌਨਸੂਨ ਸੈਸ਼ਨ ਸ਼ੁਰੂ ਹੋ ਰਿਹਾ ਹੈ ਤੇ 22 ਜੁਲਾਈ ਤੋਂ ਕਿਸਾਨ ਪਾਰਲੀਮੈਂਟ ਘੇਰਨ ਦੇ ਲਈ ਜਥੇ ਬਣਾ ਕੇ ਜਾਣਗੇ। ਕਿਸਾਨ ਲੀਡਰਾਂ ਨੇ ਦੱਸਿਆ ਕਿ ਵੱਖ ਵੱਖ ਸੂਬਿਆਂ ਤੋਂ 200 ਕਿਸਾਨਾਂ ਦਾ ਇੱਕ ਜਥਾ ਹਰ ਰੋਜ਼ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਜਾਏਗਾ। ਵਿਰੋਧ ਪ੍ਰਦਰਸ਼ਨਾਂ ਵਿੱਚ ਸ਼ਾਮਿਲ ਹੋਣ ਵਾਲੇ ਕਿਸਾਨਾਂ ਦੀਆਂ ਸੂਚੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਇਸ ਦੇ ਲਈ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਕਮੇਟੀ ਵੀ ਬਣਾ ਦਿੱਤੀ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ, ਤਾਮਿਲਨਾਡੂ, ਬਿਹਾਰ, ਮੱਧ ਪ੍ਰਦੇਸ਼ ਆਦਿ ਸੂਬਿਆਂ ਤੋਂ ਕਿਸਾਨ ਨੇ ਜਿਹੜੇ ਉਹ ਮੋਰਚਿਆਂ ਦੇ ਵਿੱਚ ਪਹੁੰਚ ਰਹੇ ਨੇ। ਇਸੇ ਦਰਮਿਆਨ ਵੱਖ ਵੱਖ ਸੂਬਿਆਂ ਦੇ ਕਿਸਾਨ ਆਪੋ ਆਪਣੇ ਸੂਬਿਆਂ ਦੇ MPs ਅਤੇ ਰਾਜ ਸਭਾ ਮੈਂਬਰਾਂ ਨੂੰ ਮਿਲ ਕੇ ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਾਰੀ ਪੀਪਲ ਵਿਪ ਸੌਂਪ ਰਹੇ ਨੇ। ਕਿਸਾਨਾਂ ਦੇ 22 ਜੁਲਾਈ ਤੋਂ ਪਾਰਲੀਮੈਂਟ ਘੇਰਨ ਦੇ ਸੱਦੇ ਤੋਂ ਪਹਿਲਾਂ ਐਤਵਾਰ ਨੂੰ ਦਿੱਲੀ ਪੁਲਿਸ ਦੇ ਨਾਲ ਕਿਸਾਨ ਲੀਡਰਾਂ ਨੇ ਬੈਠਕ ਕੀਤੀ। ਕਿਸਾਨ ਲੀਡਰ ਰਾਕੇਸ਼ ਟਿਕੈਤ ਨੇ ਕਿਹਾ ਕਿ ਪ੍ਰਦਰਸ਼ਨਕਾਰੀ ਕਿਸਾਨ ਉਹਨਾਂ ਰੂਟਾਂ ਤੇ ਹੀ ਪਾਰਲੀਮੈਂਟ ਵੱਲ ਨੂੰ ਜਾਣਗੇ ਜਿਹੜੇ ਰੂਟ ਤੈਅ ਕੀਤੇ ਜਾਣਗੇ। ਇਹ ਬੈਠਕ ਖਾਸ ਤੌਰ ਤੇ ਕਿਸਾਨਾਂ ਦੇ ਮੋਰਚਿਆਂ ਤੋਂ ਪਾਰਲੀਮੈਂਟ ਵੱਲ ਕੂਚ ਕਰਨ ਦੇ ਰੂਟ ਨੂੰ ਲੈ ਕੇ ਹੀ ਕੀਤੀ ਗਈ। ਕਿਸਾਨ ਲੀਡਰ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਕਿ 20 ਜੁਲਾਈ ਯਾਨੀ ਕਿ ਮੰਗਲਵਾਰ ਨੂੰ ਯਮੁਨਾਨਗਰ ਦੇ ਗਧੋਲਾ ਟੋਲ ਪਲਾਜ਼ਾ ਤੋਂ ਦਿੱਲੀ ਦੇ ਸਿੰਘੂ ਬਾਰਡਰ ਦੇ ਲਈ ਇੱਕ ਕਾਫਲਾ ਰਵਾਨਾ ਹੋਵੇਗਾ। ਸਾਰੇ ਸਾਥੀਆਂ ਨੂੰ ਸਵੇਰੇ 9 ਵਜੇ ਗਧੋਲਾ ਟੋਲ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਵਾਹਨ ਲੈ ਕੇ ਪਹੁੰਚਣ ਦਾ ਸੱਦਾ ਚੜੂਨੀ ਨੇ ਦਿੱਤਾ ਹੈ ਅਤੇ 22 ਜੁਲਾਈ ਨੂੰ ਸੰਸਦ ਕੂਚ ਕਰਨ ਦੇ ਲਈ ਵੀ ਚੜੂਨੀ ਨੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ ਕਿਹਾ ਕਿ ਆਪਣੇ 5 ਤੋਂ 10 ਸਾਥੀਆਂ ਦੀਆਂ 2 ਪਾਸਪੋਰਟ ਸਾਈਜ਼ ਫੋਟੋਆਂ ਤੇ ਆਧਾਰ ਕਾਰਡ ਦੀਆਂ 2 ਫੋਟੋ ਸਟੇਟ ਰਾਕੇਸ਼ ਬੈਂਸ ਅਤੇ ਸੁਰੇਸ਼ ਕੌਥ ਨੂੰ ਜਮ੍ਹਾਂ ਕਰਵਾਈਆਂ ਜਾਣ। ਉਹਨਾਂ ਦੇ ਨੰਬਰ ਵੀ ਜਾਰੀ ਕੀਤੇ ਨੇ 94-162-91-903 ਅਤੇ 97-299-36-449 ਇਹ ਨੰਬਰ ਵੀ ਦਿੱਤੇ ਗਏ ਨੇ ਜਿੱਥੇ ਕਿਸਾਨਾਂ ਨੇ ਪਾਰਲੀਮੈਂਟ ਘੇਰਨ ਦੇ ਜਥਿਆਂ ਵਿੱਚ ਜੇ ਜਾਣਾ ਹੈ ਤਾਂ ਪਹਿਲਾਂ ਉਹਨਾਂ ਨੂੰ ਇਹ ਦਸਤਾਵੇਜ਼ ਦੇਣੇ ਪੈਣਗੇ ਕਿ 20 ਤਾਰੀਖ ਕੋ ਸੁਬਹ 9 ਵਜੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਮੇਂ ਆਪਣੀ ਆਪਣੀ ਗਾੜੀਆਂ ਲੈ ਕੇ ਯਮੁਨਾਨਗਰ ਗਧੋਲਾ ਟੋਲ ਪੇ ਇਕੱਠੇ ਹੋ। ਸਭੀ ਟੋਲੋਂ ਵਾਲੇ ਭਾਈ ਔਰ ਹਮਾਰੇ ਸਭੀ ਜ਼ਿਲ੍ਹਾ ਪ੍ਰਧਾਨ 10-10 ਆਦਮੀਓ ਕੇ ਆਪਣੇ ਆਧਾਰ ਕਾਰਡ ਕੀ ਫੋਟੋ ਸਟੇਟ ਔਰ ਉਨਕੀ 2-2 ਫੋਟੋ ਯੇ ਹਮਾਰੇ ਪਾਸ ਭੇਜ ਦੇ ਤਾਂ ਕਿ ਇੱਕ ਰਿਕਾਰਡ ਬਣ ਜਾਏ ਕਿ ਕਿਨ ਲੋਕੋਂ ਕੋ ਹਮਨੇ ਦਿੱਲੀ ਕੂਚ ਕੇ ਲੀਏ ਭੇਜਣਾ ਹੈ ਜੋ 22 ਤਾਰੀਖ ਸੇ ਸ਼ੁਰੂ ਹੈ ਯੇ ਯਹਾਂ ਕੁੰਡਲੀ ਬਾਰਡਰ ਪੇ ਰਾਕੇਸ਼ ਬੈਂਸ ਕੇ ਪਾਸ ਵੀ ਜਮ੍ਹਾਂ ਕਰਵਾ ਸਕਤੇ ਹੋ ਔਰ ਸੁਰੇਸ਼ ਕੌਥ ਕੇ ਪਾਸ ਵੀ ਜਮ੍ਹਾਂ ਕਰਵਾ ਸਕਤੇ ਹੋ। ਤੇ 19 ਜੁਲਾਈ ਤੋਂ ਕਿਸਾਨਾਂ ਦੇ ਸੰਸਦ ਘਿਰਾਓ ਪ੍ਰੋਗਰਾਮ ਕਰਕੇ ਦਿੱਲੀ ਮੈਟਰੋ ਦੇ ਕੁਝ ਸਟੇਸ਼ਨ ਬੰਦ ਰਹਿਣਗੇ। ਜਨਪਥ, ਲੋਕ ਕਲਿਆਣ ਮਾਰਗ, ਪਟੇਲ ਚੌਂਕ, ਰਾਜੀਵ ਚੌਂਕ, ਕੇਂਦਰੀ ਸਚਿਵਾਲਿਆ, ਮੰਡੀ ਹਾਊਸ ਤੇ ਉਦਯੋਗ ਭਵਨ ਇਹ 7 ਮੈਟਰੋ ਸਟੇਸ਼ਨ ਨੇ ਜਿਹੜੇ ਉਹ ਬੰਦ ਰਹਿਣਗੇ। ਦਿੱਲੀ ਮੈਟਰੋ ਦੇ ਪੁਲਿਸ ਕਮਿਸ਼ਨਰ ਜਿਤੇਂਦਰ ਮਨੀ ਦੇ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ। ਹਰਿਆਣਾ ਦੇ ਰੋਹਤਕ ਦੇ ਵਿੱਚ BJP ਦੇ ਲੀਡਰ ਅਤੇ ਸਾਬਕਾ ਮੰਤਰੀ ਮਨੀਸ਼ ਗਰੋਵਰ ਦੇ ਖਿਲਾਫ਼ ਪ੍ਰਦਰਸ਼ਨ ਹੈ ਜਿਹੜਾ ਉਹ ਇੱਕ ਸਮਝੌਤੇ ਤੋਂ ਬਾਅਦ ਖਤਮ ਹੋ ਗਿਆ। ਸਾਬਕਾ ਮੰਤਰੀ ਨੇ ਕਾਰ ਦੇ ਵਿੱਚੋਂ ਅਸ਼ਲੀਲ ਇਸ਼ਾਰੇ ਕੀਤੇ ਸੀ ਔਰਤਾਂ ਵੱਲ, ਉਸ ਦੇ ਵਿਰੋਧ ਵਿੱਚ 5 ਦਿਨਾਂ ਦੇ ਧਰਨੇ ਤੋਂ ਬਾਅਦ ਮਨੀਸ਼ ਗਰੋਵਰ ਤੇ ਪ੍ਰਦਰਸ਼ਨਕਾਰੀ ਕਿਸਾਨਾਂ ਦੀ ਮੁਲਾਕਾਤ ਹੋਈ, ਜਿਸ ਤੋਂ ਬਾਅਦ ਧਰਨਾ ਖਤਮ ਕਰ ਦਿੱਤਾ ਗਿਆ। ਇਹ ਮੀਟਿੰਗ ਕੁਝ ਉੱਘੇ ਜਿਹੜੇ ਸਥਾਨਕ ਲੋਕ ਹੈਗੇ ਨੇ ਅਤੇ ਪ੍ਰਸ਼ਾਸਨ ਦੀ ਪਹਿਲਕਦਮੀ ਤੇ ਕਰਵਾਈ ਗਈ ਸੀ ਤੇ ਜਿਨ੍ਹਾਂ ਨੇ ਦੋਵਾਂ ਧਿਰਾਂ ਨੂੰ ਮਿਲਣ ਦਾ ਰਾਹ ਜਿਹੜਾ ਬਣਾਇਆ। ਉਸ ਤੋਂ ਬਾਅਦ ਸਾਬਕਾ ਮੰਤਰੀ ਨੇ 10 ਜੁਲਾਈ ਨੂੰ ਵਾਪਰੀ ਇਸ ਘਟਨਾ ਦੀਆਂ ਪੀੜਤ ਔਰਤਾਂ ਦੇ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਇਹ ਧਰਨਾ ਕਿਸਾਨਾਂ ਨੇ ਖਤਮ ਕਰ ਦਿੱਤਾ। ਭਾਰਤੀ ਕਿਸਾਨ ਯੂਨੀਅਨ ਦੇ ਲੀਡਰ ਰਾਕੇਸ਼ ਟਿਕੈਤ ਨੇ ਸਪਸ਼ਟ ਕੀਤਾ ਕਿ ਮੇਰਾ ਇਹਨਾਂ ਚੋਣਾਂ ਦੇ ਵਿੱਚ ਲੜਨ ਦਾ ਕੋਈ ਪਲਾਨ ਨਹੀਂ ਹੈ, ਯਾਨੀ ਕਿ UP ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ ਉਹਨਾਂ ਦੇ ਵਿੱਚ ਮੈਂ ਚੋਣ ਨਹੀਂ ਲੜਾਂਗਾ। ਟਿਕੈਤ ਨੇ ਇਸ ਬਾਰੇ ਪੈਦਾ ਕੀਤੇ ਭੰਬਲ ਭੂਸੇ ਦੇ ਲਈ ਹਿੰਦੀ ਰੋਜ਼ਾਨਾ
ਰੋਜ਼ਾਨਾ ਦੈਨਿਕ ਜਾਗਰਣ ਅਖਬਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਅਤੇ ਇਸ ਅਖਬਾਰ ਦਾ ਬਾਈਕਾਟ ਕਰਨ ਦਾ ਵੀ ਕਿਸਾਨਾਂ ਨੂੰ ਸੱਦਾ ਦਿੱਤਾ ਹੈ। ਹਰਿਆਣੇ ਦੇ ਅੰਬਾਲਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਮਾਨ ਦੇ ਸਮਰਥਕਾਂ ਨੇ ਹਰਿਆਣਾ ਦੇ ਕਿਸਾਨ ਲੀਡਰ ਗੁਰਨਾਮ ਸਿੰਘ ਚੜੂਨੀ ਦੇ ਖਿਲਾਫ਼ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀਆਂ ਨੇ ਪੋਸਟਰ ਵੀ ਲਾਏ ਜਿਨ੍ਹਾਂ ਤੇ ਲਿਖਿਆ ਸੀ ਕਿ ਪਿੰਡ ਦੇ ਵਿੱਚ ਗੁਰਨਾਮ ਸਿੰਘ ਚੜੂਨੀ ਨੂੰ ਚੰਦਾ ਨਹੀਂ ਦਿੱਤਾ ਜਾਏਗਾ, ਜੇ ਚੰਦਾ ਲੈਣ ਲਈ ਆਉਣਗੇ ਤਾਂ ਉਹਨਾਂ ਨੂੰ ਖਾਲੀ ਹੱਥ ਵਾਪਸ ਭੇਜਿਆ ਜਾਏਗਾ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਚੜੂਨੀ ਸਿਆਸਤ ਕਰਦੇ ਨੇ, ਜੇ ਸਿਆਸਤ ਕਰਨੀ ਹੈ ਤਾਂ ਉਹ ਕਿਸਾਨ ਲੀਡਰ ਕਿਹੜੀ ਗੱਲ ਦੇ ਹਨ। ਗੱਲ ਹੁਣ ਪੰਜਾਬ ਦੇ ਅੰਦਰੂਨੀ ਕਾਂਗਰਸੀ ਕਲੇਸ਼ ਦੀ ਕਰਾਂਗੇ। ਸੂਬੇ ਦੀਆਂ ਸਿਆਸੀ ਸਫਾਂ ਦੇ ਵਿੱਚ ਪਟਿਆਲਾ ਦੇ ਲੀਡਰਾਂ ਦਾ ਭਾਵੇਂ ਬੜਾ ਹੀ ਖਾਸ ਰੁਤਬਾ ਰਿਹਾ, ਪਰ ਇਹਨਾਂ ਦੇ ਪੇਚੇ ਅਕਸਰ ਹੀ ਫਸਦੇ ਰਹੇ ਨੇ। ਪਟਿਆਲਾ ਦੇ ਲੀਡਰਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਵਿਚਾਲੇ ਪੰਜਾਬ ਪ੍ਰਦੇਸ਼ ਕਾਂਗਰਸ ਦੀ ਪ੍ਰਧਾਨਗੀ ਨੂੰ ਲੈ ਕੇ ਅਜਿਹਾ ਪੇਚ ਫਸਿਆ ਹੈ ਕਿ ਪੂਰਾ ਪੰਜਾਬ ਤੇ ਪੂਰੇ ਪੰਜਾਬ ਦੀ ਸਿਆਸਤ ਅੱਡੀਆਂ ਚੁੱਕ ਚੁੱਕ ਵੇਖ ਰਹੀ ਹੈ ਕਿ ਆਖਿਰਕਾਰ ਦੋਵੇਂ ਪਟਿਆਲਵੀਆਂ ਚੋਂ ਜਿੱਤ ਦਾ ਕਿਹੜਾ। ਦੋਵੇਂ ਹੀ ਪਟਿਆਲਵੀ ਨੇ, ਦੋਵੇਂ ਹੀ ਸਿੱਧੂ ਨੇ, ਦੋਵੇਂ ਹੀ ਸਿਰੇ ਦੇ ਜ਼ਿੱਦੀ ਤੇ ਸਿਰੇ ਦੇ ਹੱਠੀ ਨੇ। ਪਿਛਲੇ ਦਿਨੀ ਆਪਾਂ ਰਿਪੋਰਟ ਵੀ ਪੇਸ਼ ਕੀਤੀ ਸੀ ਜਿਸ ਦੇ ਵਿੱਚ ਕੈਪਟਨ ਤੇ ਸਿੱਧੂ ਦੀ ਜਿਹੜੀ ਸਿਆਸਤ ਹੈ ਉਸ ਦੇ ਰੰਗ ਨੇ ਜਿਹੜੇ ਉਹ ਆਪਾਂ ਪੇਸ਼ ਕੀਤੇ ਸੀ। ਇੰਨਾ ਹੀ ਨਹੀਂ, ਦੋਵੇਂ ਆਪੋ ਆਪਣੀ ਖੇਡ ਦੇ ਉੱਘੇ ਤੇ ਮਾਹਿਰ ਖਿਡਾਰੀ ਵੀ ਰਹੇ ਨੇ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪੋਲੋ ਤੇ ਨਵਜੋਤ ਸਿੰਘ ਉੱਘੇ ਕ੍ਰਿਕਟਰ ਰਹੇ ਨੇ ਤੇ ਹੁਣ ਦੋਵੇਂ ਲੀਡਰ ਆਪੋ ਆਪਣੀ ਧੜੇਬੰਦੀ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਦੇ ਅਹੁਦਾ ਮਿਲਣ ਦੀਆਂ ਸੰਭਾਵਨਾਵਾਂ ਦੌਰਾਨ ਜਿੱਥੇ 30 ਤੋਂ ਵੱਧ ਵਿਧਾਇਕਾਂ ਤੋਂ ਆਸ਼ੀਰਵਾਦ ਲਿਆ, ਉੱਥੇ ਪਾਰਟੀ ਦੇ ਘੱਟੋ ਘੱਟ 10 ਵਿਧਾਇਕ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸਮਰਥਨ ਵਿੱਚ ਆ ਗਏ ਨੇ। ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੋ ਹਾਲ ਹੀ ਵਿੱਚ ਮੁੜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੇ ਆਪਣੇ ਸਾਥੀਆਂ ਹਰਮਿੰਦਰ ਗਿੱਲ, ਫਤਿਹ ਬਾਜਵਾ, ਗੁਰਪ੍ਰੀਤ ਜੀਪੀ, ਕੁਲਦੀਪ ਵੈਦ, ਬਲਵਿੰਦਰ ਸਿੰਘ ਲੱਡੂ, ਸੰਤੋਖ ਸਿੰਘ ਭਲਾਈਵਾਰ, ਜੋਗਿੰਦਰ ਭੋਆ, ਜਗਦੇਵ ਕਮਾਲੂ, ਪਿਰਮਲ ਸਿੰਘ ਖਾਲਸਾ ਦੇ ਨਾਲ ਸਾਂਝੇ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦਾ ਸਮਰਥਨ ਕੀਤਾ। ਬਿਆਨ ਜਾਰੀ ਕਰਕੇ ਕਿਹਾ ਕਿ ਕੈਪਟਨ ਦੇ ਸਖ਼ਤ ਯਤਨਾਂ ਸਦਕਾ ਹੀ ਪਾਰਟੀ ਦੇ ਪੰਜਾਬ 'ਚ ਪੈਰ ਲੱਗੇ ਨੇ। ਇਹਨਾਂ 10 ਵਿਧਾਇਕਾਂ ਨੇ ਪਾਰਟੀ ਹਾਈਕਮਾਂਡ ਨੂੰ ਅਪੀਲ ਕਰਦਿਆਂ ਕਿਹਾ ਕਿ ਕੈਪਟਨ ਦੀ ਭੂਮਿਕਾ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਵਿਧਾਇਕਾਂ ਨੇ ਨਵਜੋਤ ਸਿੰਘ ਸਿੱਧੂ ਕੋਲੋਂ ਕੈਪਟਨ ਅਮਰਿੰਦਰ ਸਿੰਘ ਤੋਂ ਜਨਤਕ ਮਾਫ਼ੀ ਮੰਗਣ ਦੀ ਮੰਗ ਵੀ ਕੀਤੀ ਹੈ। ਇਹਨਾਂ ਵਿਧਾਇਕਾਂ ਨੇ ਹਾਈਕਮਾਂਡ ਨੂੰ 1984 ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤਾ ਅਸਤੀਫਾ ਵੀ ਯਾਦ ਕਰਵਾਇਆ। ਹਾਈਕਮਾਂਡ ਨੂੰ ਇਹਨਾਂ ਨੇ ਅਪੀਲ ਕੀਤੀ ਹੈ ਕਿ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਨਿਰਾਸ਼ ਨਾ ਕਰਨ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਹੀ ਪੰਜਾਬ ਦੇ ਵਿੱਚ ਪਾਰਟੀ ਦੇ ਪੈਰ ਲੱਗੇ ਨੇ। ਇਹਨਾਂ ਵਿਧਾਇਕਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਵੀ ਚੇਤਾਵਨੀ ਦਿੱਤੀ, ਕਿਹਾ ਕਿ ਭਾਵੇਂ ਕਿ ਉਹ ਇੱਕ ਮਸ਼ਹੂਰ ਸ਼ਖਸੀਅਤ ਨੇ, ਬਿਨਾਂ ਸ਼ੱਕ ਪਾਰਟੀ ਦੀ ਇੱਕ ਜਾਇਦਾਦ ਸਨ, ਪਰ ਜਨਤਕ ਨਜ਼ਰੀਏ ਦੇ ਵਿੱਚ ਉਹਨਾਂ ਦੀ ਆਪਣੀ ਪਾਰਟੀ ਅਤੇ ਸਰਕਾਰ ਦੀ ਨਿੰਦਾ ਕਰਨ ਦੇ ਨਾਲ ਪਾਰਟੀ ਦੇ ਵਿੱਚ ਫੁੱਟ ਪੈ ਗਈ। ਵਿਧਾਇਕਾਂ ਨੇ ਉਮੀਦ ਜਤਾਉਂਦਿਆਂ ਕਿਹਾ ਕਿ ਪਾਰਟੀ ਹਾਈਕਮਾਂਡ ਸਾਡੇ ਸੁਝਾਵਾਂ ਤੇ ਧਿਆਨ ਦੇਵੇਗੀ ਤੇ ਪਾਰਟੀ ਜਿਹੜਾ ਬਹੁਤ ਹੀ ਇੰਪੋਰਟੈਂਟ ਫੈਸਲਾ ਲੈਂਦੇ ਸਮੇਂ ਯਕੀਨੀ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਥਿਤੀ, ਉਹਨਾਂ ਦੇ ਯੋਗਦਾਨ ਤੇ ਉਹਨਾਂ ਦੇ ਪਿਛੋਕੜ ਨੂੰ ਯਾਦ ਰੱਖੇਗੀ। ਇਸ ਤੋਂ ਇੱਕ ਦਿਨ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਉਹ ਜਨਤਕ ਤੌਰ ਤੇ ਕਹਿ ਵੀ ਚੁੱਕੇ ਨੇ ਕਿ ਨਵਜੋਤ ਸਿੰਘ ਸਿੱਧੂ ਪਿੱਛੇ ਕੀਤੇ ਆਪਣੇ ਟਵੀਟਾਂ ਦੇ ਬਦਲੇ ਜਨਤਕ ਤੌਰ ਤੇ ਮੇਰੇ ਤੋਂ ਮਾਫ਼ੀ ਮੰਗੇ, ਫੇਰ ਹੀ ਮੁਲਾਕਾਤ ਕਰ ਸਕਦਾ। ਇਸ ਤੋਂ ਬਾਅਦ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸਲਾਹ ਦਿੰਦਿਆਂ ਕਿਹਾ ਕਿ ਮੁੱਖ ਮੰਤਰੀ ਪ੍ਰਤਾਪ ਸਿੰਘ ਬਾਜਵਾ ਦੀਆਂ ਚਿੱਠੀਆਂ ਨੂੰ ਜਿਵੇਂ ਭੁੱਲ ਗਏ ਨੇ, ਉਵੇਂ ਸਿੱਧੂ ਦੇ ਟਵੀਟ ਵੀ ਭੁੱਲ ਜਾਣ। ਤੇ ਕੈਪਟਨ ਤੋਂ ਬਾਅਦ ਹੁਣ ਜੇ ਨਵਜੋਤ ਸਿੰਘ ਸਿੱਧੂ ਦੇ ਧੜੇ ਦੀ ਗੱਲ ਕਰ ਲਈਏ ਤਾਂ ਪਟਿਆਲਾ ਜ਼ਿਲ੍ਹੇ ਦੇ ਹਲਕਾ ਛਤਰਾਣਾ ਦੇ ਕਾਂਗਰਸੀ ਵਿਧਾਇਕ ਨਿਰਮਲ ਸਿੰਘ ਨੇ ਨਵਜੋਤ ਸਿੱਧੂ ਦੀ ਪਟਿਆਲਾ ਸਥਿਤ ਰਿਹਾਇਸ਼ ਤੇ ਸਿੱਧੂ ਨਾਲ ਮੁਲਾਕਾਤ ਕੀਤੀ। ਪਟਿਆਲਾ ਜ਼ਿਲ੍ਹੇ ਦੇ ਕਾਂਗਰਸੀ ਵਿਧਾਇਕਾਂ ਦੇ ਵਿੱਚੋਂ ਸਿੱਧੂ ਨੂੰ ਮਿਲਣ ਵਾਲੇ ਨਿਰਮਲ ਸਿੰਘ ਪਹਿਲੇ ਵਿਧਾਇਕ ਨੇ। ਨਿਰਮਲ ਸਿੰਘ ਛਤਰਾਣਾ ਹਲਕੇ ਤੋਂ ਤੀਜੀ ਵਾਰੀ ਵਿਧਾਇਕ ਨੇ। ਹਾਲਾਂਕਿ ਪਟਿਆਲਾ ਜ਼ਿਲ੍ਹੇ ਦੇ ਕੁੱਲ 8 ਹਲਕਿਆਂ ਵਿੱਚੋਂ 7 ਤੇ ਕਾਂਗਰਸ ਵਿਧਾਇਕ ਨੇ। ਇਹਨਾਂ ਵਿੱਚੋਂ ਜਿੱਥੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਨੇ, ਉੱਥੇ ਨਾਭਾ ਦੇ ਵਿਧਾਇਕ ਸਾਧੂ ਸਿੰਘ ਧਰਮਸੋਤ ਅਤੇ ਪਟਿਆਲਾ ਦਿਹਾਤੀ ਦੇ ਵਿਧਾਇਕ ਬ੍ਰਹਮ ਮਹਿੰਦਰਾ ਕੈਬਨਿਟ ਮੰਤਰੀ ਨੇ। ਇਸ ਮੌਕੇ ਵਿਧਾਇਕ ਨਿਰਮਲ ਸਿੰਘ ਛਤਰਾਣਾ ਨੇ ਸਪਸ਼ਟ ਕੀਤਾ ਕਿ ਨਵਜੋਤ ਸਿੰਘ ਸਿੱਧੂ ਹੀ ਕਾਂਗਰਸ ਦੇ ਅਗਲੇ ਪ੍ਰਧਾਨ ਹੋਣੇ ਚਾਹੀਦੇ ਨੇ। ਨਵਜੋਤ ਸਿੰਘ ਸਿੱਧੂ ਨੂੰ ਹਰ ਪੱਖ ਤੋਂ ਪ੍ਰਧਾਨਗੀ ਦੇ ਕਾਬਲ ਦੱਸਦਿਆਂ ਉਹਨਾਂ ਕਿਹਾ ਕਿ ਸਿੱਧੂ ਨੂੰ ਪ੍ਰਧਾਨ ਬਣਾਏ ਜਾਣ ਨਾਲ ਕਾਂਗਰਸ ਦੇ ਵਿੱਚ ਨਵੀਂ ਰੂਹ ਫੂਕੀ ਜਾਵੇਗੀ ਤੇ ਕਾਂਗਰਸ ਦਾ ਮੁੜ ਸੱਤਾ ਵਿੱਚ ਆਉਣਾ ਯਕੀਨੀ ਹੋ ਜਾਏਗਾ। ਇਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਆਪਣੇ ਕੁਝ ਕਾਂਗਰਸੀ ਸਾਥੀਆਂ ਦੇ ਸਮੇਤ ਹਲਕਾ ਘਨੌਰ ਦੇ ਕਾਂਗਰਸ ਵਿਧਾਇਕ ਮਦਨ ਲਾਲ ਜਲਾਲਪੁਰ ਦੀ ਸਨੌਰ ਵਿਧਾਨ ਸਭਾ ਹਲਕੇ ਅਧੀਨ ਪੈਂਦੇ ਪਿੰਡ ਜਲਾਲਪੁਰ ਸਥਿਤ ਰਿਹਾਇਸ਼ ਤੇ ਪਹੁੰਚੇ। ਸੁਖਜਿੰਦਰ ਸਿੰਘ ਰੰਧਾਵਾ, ਕੈਬਨਿਟ ਮੰਤਰੀ ਅਤੇ ਕਈ ਹੋਰ ਕਾਂਗਰਸ ਲੀਡਰ ਵੀ ਸਿੱਧੂ ਦੇ ਨਾਲ ਮੌਜੂਦ ਸਨ। ਇੱਥੇ ਹਲਕਾ ਘਨੌਰ ਦੇ ਵੱਡੀ ਗਿਣਤੀ ਕਾਂਗਰਸੀ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਦਾ ਭਰਵਾਂ ਸਵਾਗਤ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਜਲਾਲਪੁਰ ਸਮੇਤ ਉਹਨਾਂ ਦੇ ਸਾਥੀ ਸਾਰੇ ਕਾਂਗਰਸ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਏ ਜਾਣ ਦੀ ਖੁੱਲ੍ਹੇਆਮ ਵਕਾਲਤ ਕੀਤੀ। ਜਾਣਕਾਰੀ ਮੁਤਾਬਕ ਸਿੱਧੂ ਨੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨਾਂ ਤੋਂ ਆਸ਼ੀਰਵਾਦ ਲੈਣ ਦੀ ਮੁਹਿੰਮ ਤਹਿਤ ਸਾਬਕਾ ਪ੍ਰਧਾਨ HS ਹੰਸਪਾਲ ਤੋਂ ਟੈਲੀਫੋਨ ਤੇ ਹੀ ਆਸ਼ੀਰਵਾਦ ਮੰਗਿਆ।
ਤੇ ਨਵਜੋਤ ਸਿੰਘ ਸਿੱਧੂ ਐਤਵਾਰ ਨੂੰ ਵਿਧਾਇਕ ਗੁਰਕੀਰਤ ਸਿੰਘ ਕੋਟਲੀ ਅਤੇ ਵਿਧਾਇਕ ਲਖਵੀਰ ਸਿੰਘ ਲੱਖਾ ਨੂੰ ਮਿਲਣ ਲਈ ਪਟਿਆਲਾ ਤੋਂ ਖੰਨਾ ਵੀ ਪਹੁੰਚੇ। ਗੁਰਕੀਰਤ ਸਿੰਘ ਕੋਟਲੀ ਨੇ ਕਿਹਾ ਕਿ ਕਾਂਗਰਸ ਪੰਜਾਬ ਦੇ ਲੋਕਾਂ ਲਈ ਲੜੇਗੀ ਤੇ ਕਾਂਗਰਸ ਦਾ ਹਰ ਵਰਕਰ ਹਾਈਕਮਾਂਡ ਦਾ ਫੈਸਲਾ ਮੰਨਦਾ ਹੈ। ਅਸੀਂ ਸਿਪਾਹੀਆਂ ਦੇ ਤੌਰ ਤੇ ਕਾਂਗਰਸ ਦੇ ਹਰ ਫੈਸਲੇ ਨੂੰ ਮੰਨਾਂਗੇ ਤੇ ਕਾਂਗਰਸ ਨੂੰ ਮਜ਼ਬੂਤ ਕਰਾਂਗੇ। ਐਤਵਾਰ ਨੂੰ ਹੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਆਪਣੇ ਸਿਸਮਾ ਫਾਰਮ ਹਾਊਸ ਤੇ ਮੁਲਾਕਾਤ ਕੀਤੀ। ਕੈਪਟਨ ਦੇ ਸਮਰਥਕ ਸੰਸਥਾ ਨੇ ਇਸ ਮੁਲਾਕਾਤ ਨੂੰ ਲੈ ਕੇ ਇਸ ਤੋਂ ਬਾਅਦ ਕਈ ਟਵੀਟ ਕੀਤੇ। ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਟਵੀਟ ਕਰਕੇ ਕਿਹਾ ਕਿ ਬਾਜਵਾ ਤੇ ਕੈਪਟਨ ਨੂੰ ਵੇਖ ਕੇ ਚੰਗਾ ਲੱਗਿਆ, ਦੋਵੇਂ ਮਿਲ ਕੇ ਚੰਗੀ ਟੀਮ ਬਣਾਉਣਗੇ। ਉਹਨਾਂ ਕਿਹਾ ਕਿ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ 1983 ਤੋਂ ਜਾਣਦਾ ਹਾਂ। ਉਹਨਾਂ ਨੇ ਕੈਪਟਨ ਤੇ ਬਾਜਵਾ ਦੀ ਬੈਠਕ ਦੀ ਤਸਵੀਰ ਵੀ ਸਾਂਝੀ ਕੀਤੀ। ਰਵਨੀਤ ਸਿੰਘ ਬਿੱਟੂ ਤੇ ਗੁਰਜੀਤ ਸਿੰਘ ਔਜਲਾ ਨੇ ਵੀ ਟਵੀਟ ਕਰਕੇ ਬਾਜਵਾ ਦੀ ਵਕਾਲਤ ਕੀਤੀ। ਇਸ ਦੌਰਾਨ ਇੱਕ ਸੀਨੀਅਰ ਪੱਤਰਕਾਰ ਵੀਰ ਸੰਘਵੀ ਨੇ ਟਵੀਟ ਕੀਤਾ ਕਿ ਜੇਕਰ ਪੋਸਟਾਂ ਜੱਟ ਸਿੱਖਾਂ ਨੂੰ ਹੀ ਦੇਣੀਆਂ ਸਨ ਤੇ ਨਵਜੋਤ ਸਿੰਘ ਸਿੱਧੂ ਨੂੰ ਹੀ ਪ੍ਰਧਾਨ ਬਣਾਉਣਾ ਸੀ ਤਾਂ ਫਿਰ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਅੜਨਾ ਚਾਹੀਦਾ ਸੀ, ਜਿਨ੍ਹਾਂ ਨੂੰ ਕਿਸੇ ਵੇਲੇ ਰਾਹੁਲ ਗਾਂਧੀ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਸੀ। ਇਸੇ ਟਵੀਟ ਨੂੰ ਰਵਨੀਤ ਬਿੱਟੂ ਨੇ ਰੀਟਵੀਟ ਕਰਕੇ ਉਹਨਾਂ ਦੇ ਟਵੀਟ ਨੂੰ ਸਹੀ ਠਹਿਰਾਇਆ। ਬਿੱਟੂ ਨੇ ਕਿਹਾ, ਇਟ ਮੇਕਸ ਸੈਂਸ, ਭਾਵ ਕਿ ਇਸ ਗੱਲ ਦੀ ਪੂਰੀ ਸਮਝ ਪੈਂਦੀ ਹੈ। ਗੁਰਜੀਤ ਸਿੰਘ ਔਜਲਾ ਨੇ ਵੀ ਸੰਘਵੀ ਦੇ ਟਵੀਟ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਰੀਟਵੀਟ ਕਰਕੇ ਕਿਹਾ, ਹਾਓ ਇਨਸਾਈਟਫੁਲ, ਯਾਨੀ ਕਿ ਕਿੰਨੀ ਸਮਝਦਾਰੀ ਦੇ ਨਾਲ ਇਹ ਟਵੀਟ ਕੀਤਾ ਗਿਆ। ਕਾਂਗਰਸ ਦੇ ਇਸ ਕਲੇਸ਼ ਦਰਮਿਆਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਜਾਖੜ ਨੇ 19 ਜੁਲਾਈ ਯਾਨੀ ਕਿ ਸੋਮਵਾਰ ਨੂੰ ਬਾਅਦ ਦੁਪਹਿਰੇ 3 ਵਜੇ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਵਿੱਚ ਪਾਰਟੀ ਦੇ ਵਿਧਾਇਕਾਂ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਬੈਠਕ ਬੁਲਾਈ ਹੈ। ਇਸ ਬੈਠਕ ਦੇ ਵਿੱਚ ਸਾਰੇ ਵਿਧਾਇਕਾਂ ਤੇ ਜ਼ਿਲ੍ਹਾ ਪ੍ਰਧਾਨਾਂ ਵੱਲੋਂ ਮਤਾ ਪਾ ਕੇ ਪਾਰਟੀ ਦੀ ਕੌਮੀ ਪ੍ਰਧਾਨ ਸੋਨੀਆ ਗਾਂਧੀ ਨੂੰ ਭੇਜਿਆ ਜਾਵੇਗਾ ਕਿ ਪਾਰਟੀ ਹਾਈਕਮਾਂਡ ਪੰਜਾਬ ਸੰਬੰਧੀ ਜੋ ਵੀ ਫੈਸਲਾ ਲਵੇਗੀ ਉਹ ਪੰਜਾਬ ਦੀ ਸਾਰੀਆਂ ਜਥੇਬੰਦੀਆਂ ਨੂੰ ਪ੍ਰਵਾਨ ਹੋਵੇਗਾ। ਇਸ ਦੇ ਨਾਲ ਇਹ ਵੀ ਅਪੀਲ ਕੀਤੀ ਜਾਏਗੀ ਕਿ ਪੰਜਾਬ ਸੰਬੰਧੀ ਹਾਈਕਮਾਂਡ ਜੋ ਵੀ ਫੈਸਲਾ ਲੈਣਾ ਚਾਹੁੰਦੀ ਹੈ ਉਹ ਛੇਤੀ ਲਿਆ ਜਾਵੇ ਤਾਂ ਜੋ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨਾਲ ਜੁੜੇ ਮਹੱਤਵਪੂਰਨ ਮੁੱਦਿਆਂ ਨੂੰ ਹੱਲ ਕੀਤਾ ਜਾ ਸਕੇ। ਸੁਨੀਲ ਜਾਖੜ ਦੇ ਨਾਲ ਪੰਜਾਬ ਯੂਥ ਕਾਂਗਰਸ ਪ੍ਰਧਾਨ ਬਰਿੰਦਰ ਢਿੱਲੋਂ ਨੇ ਵੀ 19 ਜੁਲਾਈ ਸੋਮਵਾਰ ਬਾਅਦ ਦੁਪਹਿਰ 4 ਵਜੇ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਦੇ ਵਿੱਚ ਸਾਰੀ ਯੂਥ ਕਾਂਗਰਸ ਟੀਮ ਦੀ ਇੱਕ ਜ਼ਰੂਰੀ ਮੀਟਿੰਗ ਬੁਲਾਈ ਹੈ। ਇਸ ਦੇ ਵਿੱਚ ਸਾਰੇ ਜ਼ਿਲ੍ਹਾ ਪ੍ਰਧਾਨ ਵੀ ਸ਼ਾਮਲ ਹੋਣਗੇ। ਬਰਿੰਦਰ ਢਿੱਲੋਂ ਨੇ ਕਿਹਾ ਕਿ ਇਸ ਬੈਠਕ ਦੇ ਵਿੱਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਤੇ ਸਾਰੀ ਯੂਥ ਕਾਂਗਰਸ ਟੀਮ ਵੱਲੋਂ ਮਤਾ ਪਾ ਕੇ ਪਾਰਟੀ ਦੀ ਕੌਮੀ ਪ੍ਰਧਾਨ ਸੋਨੀਆ ਗਾਂਧੀ ਤੇ ਕੌਮੀ ਯੂਥ ਕਾਂਗਰਸ ਦੇ ਪ੍ਰਧਾਨ ਸ੍ਰੀਨਿਵਾਸ ਨੂੰ ਭੇਜਿਆ ਜਾਵੇਗਾ। ਇਸ ਵਿੱਚ ਯੂਥ ਕਾਂਗਰਸ ਦੇ ਵੱਲੋਂ ਅਪੀਲ ਕੀਤੀ ਜਾਏਗੀ ਕਿ ਹਰ ਲੀਡਰ ਦਾ ਮਾਣ ਸਨਮਾਨ ਤੇ ਭੂਮਿਕਾ ਦੇ ਮੱਦੇਨਜ਼ਰ ਪਾਰਟੀ ਹਾਈਕਮਾਂਡ ਪੰਜਾਬ ਸੰਬੰਧੀ ਜੋ ਵੀ ਫੈਸਲਾ ਲਵੇਗੀ ਉਹ ਸਾਰਿਆਂ ਨੂੰ ਮਨਜ਼ੂਰ ਹੋਵੇਗਾ, ਪਰ ਪੰਜਾਬ ਸੰਬੰਧੀ ਜੋ ਵੀ ਫੈਸਲਾ ਲੈਣਾ ਹੈ ਉਹ ਜਲਦੀ ਲਿਆ ਜਾਵੇ। ਇਸੇ ਦਰਮਿਆਨ ਦਿੱਲੀ ਦੇ ਵਿੱਚ ਪੰਜਾਬ ਕਾਂਗਰਸ ਦੇ ਸਾਰੇ ਲੋਕ ਸਭਾ ਤੇ ਰਾਜ ਸਭਾ ਮੈਂਬਰਾਂ ਨੇ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਦੀ ਦਿੱਲੀ ਰਿਹਾਇਸ਼ ਤੇ ਬੈਠਕ ਕੀਤੀ। ਬੈਠਕ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਪ੍ਰਨੀਤ ਕੌਰ, ਮੁਹੰਮਦ ਸਦੀਕ, ਸ਼ਮਸ਼ੇਰ ਸਿੰਘ ਦੁੱਲੋ ਚੌਧਰੀ, ਸੰਤੋਖ ਸਿੰਘ, ਗੁਰਜੀਤ ਸਿੰਘ ਔਜਲਾ, ਮਨੀਸ਼ ਤਿਵਾੜੀ, ਜਸਵੀਰ ਸਿੰਘ ਡਿੰਪਾ ਅਤੇ ਰਵਨੀਤ ਸਿੰਘ ਬਿੱਟੂ ਮੌਜੂਦ ਸਨ। ਇਸ ਮੀਟਿੰਗ ਤੋਂ ਬਾਅਦ ਬਾਜਵਾ ਨੇ ਕਿਹਾ ਕਿ ਅੱਜ ਦੀ ਬੈਠਕ ਪਾਰਲੀਮੈਂਟ ਸੈਸ਼ਨ ਦੇ ਸੰਦਰਭ ਵਿੱਚ ਰੱਖੀ ਗਈ ਸੀ ਕਿ ਕਿਸਾਨੀ ਮੁੱਦਿਆਂ ਨੂੰ ਲੈ ਕੇ ਕਾਂਗਰਸ ਦੇ ਸੰਸਦ ਮੈਂਬਰਾਂ ਵੱਲੋਂ ਕੀ ਰਵੱਈਆ ਅਖਤਿਆਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਦੇ ਕਾਂਗਰਸ ਦੇ ਸੰਸਦ ਮੈਂਬਰਾਂ ਨੇ ਫੈਸਲਾ ਲਿਆ ਕਿ ਜਿੱਥੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਆਉਣਗੇ ਅਸੀਂ ਉਸ ਧਰਨੇ ਵਿੱਚ ਵੀ ਸ਼ਮੂਲੀਅਤ ਕਰਾਂਗੇ ਜੇ ਸਾਨੂੰ ਕਿਸਾਨ ਧਰਨੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦੇਣਗੇ। ਸਾਰੀ ਕਾਂਗਰਸ ਨੇ ਹਮੇਸ਼ਾ ਹੀ ਪਾਰਟੀ ਹਾਈਕਮਾਂਡ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ। ਬਾਜਵਾ ਨੇ ਕਿਹਾ ਕਿ ਅਸੀਂ ਕਾਂਗਰਸ ਦੇ ਵਫ਼ਾਦਾਰ ਸਿਪਾਹੀ ਹਾਂ, ਮੈਂ ਕਿਸੇ ਦੌੜ ਵਿੱਚ ਨਹੀਂ ਹਾਂ, ਭਰਾਵਾਂ ਵਿੱਚ ਖਟਪਟ ਰਹਿੰਦੀ ਹੈ ਤੇ ਸਭ ਕੁਝ ਹਾਲੇ ਅਸੀਂ ਪ੍ਰੈਸ ਦੇ ਸਾਹਮਣੇ ਦੱਸ ਵੀ ਨਹੀਂ ਸਕਦੇ। ਕਾਂਗਰਸ ਦੇ ਇਸ ਕਲਹਿ ਕਲੇਸ਼ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਅਤੇ ਹੋਰ ਪਾਰਟੀਆਂ ਜ਼ਰੂਰ ਚੁਟਕੀਆਂ ਲੈ ਰਹੀਆਂ ਨੇ, ਹਾਲਾਂਕਿ ਆਮ ਆਦਮੀ ਪਾਰਟੀ ਇਸ ਮਸਲੇ ਤੇ ਚੁੱਪੀ ਵੱਟ ਕੇ ਬੈਠੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹਰਚਰਨ ਬੈਂਸ ਨੇ ਵੀ ਕਾਂਗਰਸ ਕਲੇਸ਼ ਦੇ ਵਿਚਾਲੇ ਟਵੀਟ ਕਰਦਿਆਂ ਕਿਹਾ ਕਿ ਪੰਜਾਬੀਆਂ ਨੂੰ ਕਾਂਗਰਸ ਦਾ ਧੰਨਵਾਦੀ ਹੋਣਾ ਚਾਹੀਦਾ ਜਿਨ੍ਹਾਂ ਨੇ 4 ਮੁੱਖ ਮੰਤਰੀ ਤੇ 1 PPCC ਪ੍ਰਧਾਨ ਨਹੀਂ ਲਾ ਦਿੱਤਾ। ਉਹਨਾਂ ਸਵਾਲ ਕਰਦਿਆਂ ਕਿਹਾ ਕਿ ਸਿੱਧੂ ਦੇ ਹੁਣ ਸੋਨੀਆ ਗਾਂਧੀ ਤੇ ਡਾਕਟਰ ਮਨਮੋਹਨ ਸਿੰਘ ਬਾਰੇ ਕੀ ਵਿਚਾਰ ਨੇ, ਕੀ ਸਿੱਧੂ ਮਨਮੋਹਨ ਸਿੰਘ ਲਈ ਕਹੇ ਗਏ ਸ਼ਬਦ ਨਾ ਸਰਦਾਰ ਨਾ ਅਸਰਦਾਰ ਅਤੇ ਸੋਨੀਆ ਜੀ ਲਈ ਮੁੰਨੀ ਬਦਨਾਮ ਵਾਸਤੇ ਮਾਫ਼ੀ ਮੰਗਣਗੇ। ਉਹਨਾਂ ਫਿਰ ਸਵਾਲ ਚੁੱਕਿਆ ਕਿ ਕੀ ਹਾਈਕਮਾਂਡ ਦੇ ਲਈ ਵੀ ਸਿੱਧੂ ਦੇ ਇਹੀ ਵਿਚਾਰ ਨੇ। ਪੰਜਾਬ ਪੁਲਿਸ ਨੇ ਕਾਂਸਟੇਬਲ ਦੀਆਂ 4,362 ਨਵੀਆਂ ਭਰਤੀਆਂ ਕੱਢੀਆਂ ਨੇ। ਪੰਜਾਬ ਪੁਲਿਸ ਨੇ 16 ਜੁਲਾਈ ਤੋਂ ਆਨਲਾਈਨ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਉਮੀਦਵਾਰ ਪੰਜਾਬ ਪੁਲਿਸ ਦੀ ਅਧਿਕਾਰਿਤ ਵੈਬਸਾਈਟ ਤੇ ਜਾ ਕੇ ਅਰਜ਼ੀਆਂ ਦੇ ਸਕਦੇ ਨੇ। ਅਰਜ਼ੀਆਂ ਜਮ੍ਹਾਂ ਕਰਨ ਦੀ ਆਖਰੀ ਤਰੀਕ 15 ਅਗਸਤ ਤੱਕ ਹੈ। ਅਪਲਾਈ ਕਰਨ ਦੀ ਪੂਰੀ ਪ੍ਰਕਿਰਿਆ ਤੋਂ ਬਾਅਦ ਸਾਰੇ ਬਿਨੈਕਾਰਾਂ ਨੂੰ ਪ੍ਰੀਖਿਆ ਦੇ ਲਈ ਬੁਲਾਇਆ ਜਾਵੇਗਾ ਤੇ ਪ੍ਰੀਖਿਆ 25 ਤੇ 26 ਸਤੰਬਰ ਨੂੰ ਹੋਵੇਗੀ। ਕੋਰੋਨਾ ਵਾਇਰਸ ਦੀ ਦੂਸਰੀ ਲਹਿਰ ਦੇ ਕਹਿਰ ਤੋਂ ਬਾਅਦ 10 ਜਿਹੜੇ ਮੁਲਕ ਜਿਨ੍ਹਾਂ ਨੇ ਭਾਰਤੀਆਂ ਲਈ ਵੀਜ਼ਾ ਸਰਵਿਸ ਮੁੜ ਸ਼ੁਰੂ ਕੀਤੀ ਹੈ ਉਹਨਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਹਾਂ। ਇਹਨਾਂ ਮੁਲਕਾਂ ਨੇ ਪਹਿਲਾਂ ਵੀਜ਼ਾ ਸੇਵਾਵਾਂ ਰੋਕ ਦਿੱਤੀਆਂ ਸੀ ਭਾਰਤ ਦੇ ਲਈ, ਪਰ ਹੁਣ ਇਹਨਾਂ ਨੇ ਮੁੜ ਤੋਂ ਭਾਰਤੀ ਪਾਸਪੋਰਟ ਧਾਰਕਾਂ ਦੇ ਵੱਲੋਂ ਵੀਜ਼ੇ ਦੀਆਂ ਅਰਜ਼ੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ। ਬੰਗਲਾਦੇਸ਼ ਟੂਰਿਜ਼ਮ ਤੇ ਰੁਜ਼ਗਾਰ ਦੇ ਲਈ ਵੀਜ਼ੇ ਦੀ ਅਰਜ਼ੀ ਲੈ ਰਿਹਾ ਹੈ। ਸਾਊਦੀ ਅਰਬ ਵੀ ਬਿਜ਼ਨਸ, ਫੈਮਿਲੀ ਵਿਜ਼ਿਟ, ਰੈਜ਼ੀਡੈਂਟਸ ਤੇ
यानी कि संयुक्त अरब अमीरात ने टूरिज्म ते बिजनेस वालों के लिए वीज़ा लेना शुरू कर दिता है। मोरक्को मुल्क ने बिजनेस वालों के लिए यानी कि व्यापारिक वीजे लेने शुरू कर दिते ने। क्रोशिया दे विच भी टूरिज्म ते बिजनेस दे वीजे ने जिहड़े मुड़ तो शुरू हो चुके ने। आइसलैंड शॉर्ट स्टे वीज़ा शुरू कर चुके हैं। नॉर्वे दे लई भारती हुण विजिटर वीज़ा अप्लाई कर सकते ने। नीदरलैंड्स जाण दे लई भी भारती फैमिली विजिट रेजिडेंट्स जर्नलिस्ट अते एथलीटां दे लई वीज़े जिहड़े ने अप्लाई कर सकते ने। स्विट्जरलैंड जे जाना है टूरिज्म दे लई ते बिजनेस दे लई तां तुसीं वीज़ा अप्लाई कर सकते हो। कैनेडा ने भी सारिया कैटेगरीज दे लई 19 जुलाई तो वीज़ा शुरू करन दा ऐलान कर दिता है। यानी कि कैनेडा दे विच हुण हर तरह के वीज़े अप्लाई किए जा सकते ने। एक वड्डी खबर है 19 जुलाई दिन सोमवार तो चाहे तुसी टूरिस्ट वीज़ा अप्लाई करना है, चाहे तुसी वर्क वीज़ा अप्लाई करना है, जां फिर PR जां फिर स्टूडेंट कोई भी वीज़ा कैनेडा दी सरकार ने भारतीयों दे लई हुण शुरू कर दिता है। भारत विच कोरोना वायरस की दूसरी लहर हाले पूरी तरह खत्म नहीं हुई कि तीसरी लहर की चेतावनी जारी कर दिती गई है। कई सूबों दे विच कोरोना दे वध रहे मामलों के मद्देनज़र ICMR यानी कि इंडियन काउंसिल ऑफ मैडिकल रिसर्च के मुख्य विज्ञानी प्रोफेसर समीरन पांडा ने खदशा जाहिर किया है कि COVID-19 की तीसरी लहर अगस्त के अंत विच आवेगी। अंदाजा लाया कि उस समय हर दिन तकरीबन 1 लाख केस सामने आएंगे। समीरन पांडा ने कहा कि जो वायरस अगे नहीं बदलता तो यह पहली लहर वांगी होगी, पर जो वायरस ने अपना रूप बदल लिया तो स्थिति बहुत खराब हो सकती है। खबरां दे विच हुण जरूर तुहानू ओ खबर सुनाउणी चाहांगे जिस तो कुछ ना कुछ सीखण नू मिलदा होवे। घरां दे विच निक्कियां निक्कियां गल्लां पिछे लड़ाई झगड़े दीआं खबरां आम सुणन नू मिलदीआं ने, पर जरा सोचो जेकर कोई सिर्फ हैडफोन पिछे अपने चाचे दी धी दी जान ही लै लवे ता तुसी की कहोगे। मामला महाराष्ट्र विच देखण नू मिलिया जिथे एक नौजवान ने कुट-कुट के अपने चाचे दी धी दा यानी कि अपनी भैण दा कतल कर दिता। हैडफोन पिछे अपनी भैण दी जान लैण वाला यह 24 साल दा नौजवान महाराष्ट्र दे अकोला दा रहण वाला है ते इसने लंघी शाम घटना नू अंजाम दिता है। नौजवान ने तैश विच आके अपनी भैण नू इन्ना कुट्टिया कि उसकी मौत ही हो गई। इस मामले ते खादन पुलिस के थाना अधिकारियों ने दस्या कि गोरक्षण रोड ते माधव नगर निवासी ऋषिकेश यादव ते उसके चाचे की कुड़ी विचाले हैडफोन नू लैके लड़ाई हुई सी। गल मार कुट तक पहुंच गई ते भरा ने तिखे हथियार नाल हमला करके भैण का कतल ही कर दिता। दोषी नू गिरफ्तार कर लिया गया। नौजवान तो होर भी पुछगिछ चल रही है। पुलिस यह भी पता लाने की कोशिश कर रही है कि हैडफोन तो इलावा होर भी कोई कारण जिस करके नौजवान ने खौफनाक कदम चुक लिया। सो इस खौफनाक खबर तो साढ़े लिए सीखने वास्ते यही है कि नौजवानों खास करके नौजवानों सहनशील होना चाहिए तो होना ही पवेगा, नहीं तो हैडफोन वर्गी एक निक्की जही चीज़ पिछे कि तुसी अपनी भैन का कतल कर दोगे। बहुत ही शर्म की गल है कि इन्होंने दुनियावी चीज़ों के पिछे पदार्थवादी चीज़ों के पिछे लग के असी अपने रिश्तों का घाण कर रहे हैं। बुलेटिन के कुछ खास से वड्डियां खबर पूरे भारत दियां। सब तो पहली खबर संसद के मानसून सैशन के जुड़ी हुई है जिहड़ा कि कल तो शुरू हो जा रहा है, यानी कि 19 जुलाई दिन सोमवार तो शुरू हो जा रहा है। उस तो पहला सर्वदल मीटिंग हुई, सारिया पार्टियां की मीटिंग हुई। केंद्रीय मंत्री प्रहलाद जोशी ने दस्या कि प्रधानमंत्री नरेंद्र मोदी ने सर्व पार्टी बैठक दे विच कहा है कि साडी सरकार संसद विच वख-वख मुद्दियां ते चंगी ते सार्थक चर्चा दे लई तैयार है। संसद दा मानसून सैशन शुरू होण तो पहला प्रधानमंत्री ने सदन दी कारवाई निर्विघन चलाउण दे लई सियासी पार्टियां दे नाल बैठक कीती ते अजिहा मन्निया जा रिहा है कि कल यानी कि 19 जुलाई तो शुरू होण वाले संसद दा जिहड़ा मानसून सैशन है काफी हंगामे वाला होवेगा, जिथे एक पासे नरेंद्र मोदी सरकार 1 दर्जन तो वध नवे बिलां नू पेश करन दी तैयारी विच है, उत्थे विरोधी सरकार नू कोविड दी दूसरी लहर दे दौरान सरकार दे माड़े प्रबंधां किसान अंदोलन महंगाई अते सरहद ते चीन दी कारवाई वर्गे मुद्दियां ते घेरन दी कोशिश करनगियां। भारतीय किसान यूनियन पहलां ही कह चुकी है कि 3 विवादित खेती कानूनां नू रद्द करन दी मंग नू लैके किसान मानसून सैशन दौरान संसद दे बाहर विरोध प्रदर्शन करनगे। इस प्रदर्शन कारण संसद विच खेती कानूनां ते होण वाली गहमा गहमी वध सकदी है ते मानसून सैशन नू लैके कांग्रेस प्रधान सोनिया गांधी ने 2 ग्रुप बना दित्ते ने। लोक सभा विच इस ग्रुप दी अगवाई अधीर रंजन चौधरी करनगे जबकि राज्यसभा दे विच मल्लिकार्जुन खड़गे करनगे। दोवें ग्रुप संसद विच अपनाई जाण वाली रणनीति नू लैके रोज मीटिंग करनगे ते लोड़ पैण ते सैशन दे दौरान भी बैठकां करके रणनीति तय करनगे। उत्तर प्रदेश दी योगी सरकार ने सुप्रीम कोर्ट दी फटकार तों बाद कांवड़ यात्रा रद्द कर दित्ती है। सरकार ने कांवड़ संघां नाल गल्लबात तों बाद इस साल भी यात्रा रद्द करन दा फैसला लिया। एक दिन पहलां ही देश दी सर्वोच्च अदालत ने योगी सरकार नू अपने फैसले उत्ते मुड़ विचार करन लई कहा सी। पिछले साल कांवड़ संघां ने सरकार नाल
ਨਾਲ ਗੱਲਬਾਤ ਤੋਂ ਬਾਅਦ ਖੁਦ ਹੀ ਯਾਤਰਾ ਰੱਦ ਕਰ ਦਿੱਤੀ ਸੀ ਤੇ ਇਸ ਵਾਰ ਵੀ ਸਰਕਾਰ ਨੇ ਸੰਘਾਂ ਦੀ ਸਹਿਮਤੀ ਨਾਲ ਹੀ ਫੈਸਲਾ ਲਿਆ। ਉਧਰ ਉੱਤਰ ਪ੍ਰਦੇਸ਼ ਪਹੁੰਚੀ ਕਾਂਗਰਸ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਵਾਡਰਾ ਨੇ ਕਿਹਾ ਕਿ ਯੂਪੀ ਵਿੱਚ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਸਾਡੀ ਪਾਰਟੀ ਚੋਣ ਗੱਠਜੋੜ ਕਰ ਸਕਦੀ ਹੈ, ਯਾਨੀ ਕਿ ਉੱਤਰ ਪ੍ਰਦੇਸ਼ ਵਿਧਾਨ ਸਭਾ ਚੋਣਾਂ ਦੌਰਾਨ ਕਾਂਗਰਸ ਗੱਠਜੋੜ ਕਰਨ ਦੇ ਲਈ ਖੁੱਲੇ ਮਨ ਨਾਲ ਤਿਆਰ ਹੈ। ਅਗਲੀ ਖਬਰ ਵੀ ਯੂਪੀ ਤੋਂ ਹੀ ਹੈ ਜਿੱਥੇ ਪ੍ਰਸਿੱਧ ਸ਼ਾਇਰ ਮੁਨੱਵਰ ਰਾਣਾ ਦੇ ਬਿਆਨ ਨੇ ਇੱਕ ਨਵਾਂ ਬਖੇੜਾ ਖੜਾ ਕਰ ਦਿੱਤਾ ਹੈ। ਰਾਣਾ ਨੇ ਕਿਹਾ ਕਿ ਜੇਕਰ ਸੂਬੇ ਦੇ ਵਿੱਚ ਬੀਜੇਪੀ ਮੁੜ ਚੋਣਾਂ ਜਿੱਤਦੀ ਹੈ ਤੇ ਯੋਗੀ ਆਦਿੱਤਿਆਨਾਥ ਮੁੜ ਤੋਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਦੇ ਨੇ ਤਾਂ ਮੈਂ ਯੂਪੀ ਛੱਡ ਕੇ ਮੁੜ ਕਲਕੱਤਾ ਵਾਪਸ ਚਲਾ ਜਾਵਾਂਗਾ। ਮੁਨੱਵਰ ਨੇ ਕਿਹਾ ਕਿ ਯੂਪੀ ਵਿੱਚ ਮੁਸਲਮਾਨਾਂ ਦੇ ਵੋਟ ਵੀ ਵੰਡੇ ਜਾਂਦੇ ਨੇ। ਮੁਨੱਵਰ ਰਾਣਾ ਨੇ ਸ਼ਨੀਵਾਰ ਨੂੰ ਆਲ ਇੰਡੀਆ ਮਜਲਿਸੇ ਇਤਿਹਾਦੁਲ ਮੁਸਲਮੀਨ ਦੇ ਪ੍ਰਧਾਨ ਅਸਾਉਦੀਨ ਓਵੈਸੀ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਓਵੈਸੀ ਮੁਸਲਮਾਨਾਂ ਦਾ ਵੋਟ ਵੰਡਣ ਲਈ ਹੀ ਯੂਪੀ ਆਏ ਨੇ। ਉਹਨਾਂ ਕਿਹਾ ਕਿ ਯੂਪੀ ਆ ਕੇ ਮੁਸਲਮਾਨਾਂ ਨੂੰ ਝਾਂਸੇ ਵਿੱਚ ਲਿਆ ਜਾ ਰਿਹਾ ਹੈ, ਇਸ ਤਰ੍ਹਾਂ ਅੰਦਰਖਾ ਤੇ ਬੀਜੇਪੀ ਨੂੰ ਵੰਡੀਆਂ ਹੋਈਆਂ ਵੋਟਾਂ ਦਾ ਫਾਇਦਾ ਹੋਵੇਗਾ। ਮੁਨੱਵਰ ਰਾਣਾ ਦੇ ਇਸ ਬਿਆਨ ਤੇ ਬੀਜੇਪੀ ਦੇ ਬੁਲਾਰੇ ਰਾਕੇਸ਼ ਤ੍ਰਿਪਾਠੀ ਨੇ ਜਵਾਬ ਦਿੱਤਾ ਹੈ, ਕਿਹਾ ਕਿ ਇਸ ਦੇਸ਼ ਤੇ ਸੂਬੇ ਨੇ ਮੁਨੱਵਰ ਰਾਣਾ ਨੂੰ ਬਹੁਤ ਸਨਮਾਨ ਦਿੱਤਾ ਤੇ ਹੁਣ ਉਹ ਸਿਆਸੀ ਬਿਆਨਬਾਜ਼ੀ ਕਰਕੇ ਮਜ਼ਹਬੀ ਰੰਗ ਘੋਲਣ ਦਾ ਕੰਮ ਕਰ ਰਹੇ ਨੇ। ਦਿੱਲੀ ਤੋਂ ਖਬਰ ਹੈ ਜਿੱਥੇ ਕੜਕੜ ਰੂਮਾ ਅਦਾਲਤ ਦੇ ਕੋਰਟ ਰੂਮ ਦੇ ਵਿੱਚ ਇੱਕ ਵਿਅਕਤੀ ਨੇ ਭੰਨ ਤੋੜ ਕੀਤੀ ਹੈ। ਸੂਤਰਾਂ ਦੇ ਮੁਤਾਬਕ ਦਿੱਲੀ ਦੇ ਸ਼ਾਸਤਰੀ ਪਾਰਕ ਇਲਾਕੇ ਵਿੱਚ ਝੁੱਗੀ ਬਸਤੀ ਵਿੱਚ ਰਹਿਣ ਵਾਲਾ ਰਾਕੇਸ਼ ਕਥਿਤ ਤੌਰ ਉੱਤੇ ਕੇਸ ਦੀ ਹੌਲੀ ਸੁਣਵਾਈ ਤੋਂ ਨਾਰਾਜ਼ ਸੀ। ਸ਼ਨੀਵਾਰ ਸਵੇਰੇ ਕਰੀਬ 10 ਵਜੇ ਅਦਾਲਤ ਵਿੱਚ ਪਹੁੰਚਿਆ ਤੇ ਪਹਿਲਾਂ ਅਦਾਲਤ ਦੇ ਕਮਰੇ ਵਿੱਚ ਰੱਖੀਆਂ ਕੁਰਸੀਆਂ ਨੂੰ ਉਸਨੇ ਤੋੜਨਾ ਸ਼ੁਰੂ ਕੀਤਾ। ਇਸ ਤੋਂ ਬਾਅਦ ਕੁਰਸੀ ਦੀ ਸਹਾਇਤਾ ਨਾਲ ਸਾਰਾ ਕੰਪਿਊਟਰ ਸਿਸਟਮ, ਜੱਜ ਦੀ ਡਾਇਸ, ਲਾਈਟਾਂ, ਪੱਖੇ ਤੋੜ ਦਿੱਤੇ। ਇਹਨਾਂ ਹੀ ਨਹੀਂ, ਇਸ ਦੌਰਾਨ ਉੱਥੇ ਮੌਜੂਦ ਸਟਾਫ ਡਰ ਕਾਰਨ ਭੱਜ ਗਿਆ। ਇਸ ਦੌਰਾਨ ਉਹ ਤਾਰੀਖ ਪੇ ਤਾਰੀਖ ਕਹਿੰਦਾ ਹੋਇਆ ਭੰਨ ਤੋੜ ਕਰ ਰਿਹਾ ਸੀ। ਇਸ ਦੌਰਾਨ ਸਟਾਫ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਤੇ ਜਦੋਂ ਤੱਕ ਪੁਲਿਸ ਮੌਕੇ ਤੇ ਪਹੁੰਚੀ ਉਹ ਫਰਾਰ ਹੋ ਚੁੱਕਿਆ ਸੀ। ਬੁਲੇਟਿਨ ਦੇ ਵਿੱਚ ਕੁਝ ਖਾਸ ਤੇ ਵੱਡੀਆਂ ਖਬਰਾਂ ਪੂਰੀ ਦੁਨੀਆ ਤੋਂ। ਸਭ ਤੋਂ ਪਹਿਲੀ ਖਬਰ ਪੱਛਮੀ ਯੂਰਪ ਤੋਂ ਹੈ ਜਿੱਥੇ ਆਏ ਹੜ੍ਹਾਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਅੱਜ ਵੱਧ ਕੇ 180 ਹੋ ਗਈ ਹੈ। ਹੜ੍ਹਾਂ ਦਾ ਪਾਣੀ ਜਿਵੇਂ ਜਿਵੇਂ ਘੱਟ ਹੋ ਰਿਹਾ ਹੈ, ਰਾਹਤ ਕਰਮੀ ਮਲਬੇ ਵਿੱਚੋਂ ਦੱਬੇ ਲੋਕਾਂ ਦੀ ਭਾਲ ਤੇਜ਼ ਕਰ ਰਹੇ ਨੇ। ਜਰਮਨੀ ਦੇ ਰਾਈਨਲੈਂਡ ਪਲੈਟੀਨੇਟ ਸੂਬੇ ਦਾ ਏਅਰ ਵੀਲਰ ਇਲਾਕਾ ਹੜ੍ਹ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਇਆ। ਉੱਥੇ 110 ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ ਤੇ ਪ੍ਰਸ਼ਾਸਨ ਨੂੰ ਖਦਸ਼ਾ ਹੈ ਕਿ ਇਹ ਗਿਣਤੀ ਹੋਰ ਵੀ ਵੱਧ ਸਕਦੀ ਹੈ। ਜਰਮਨੀ ਦੇ ਸਭ ਤੋਂ ਸੰਘਣੀ ਆਬਾਦੀ ਵਾਲੇ ਨਾਰਥ ਰਾਈਨ ਵੈਸਟਫਾਲੀਆ ਸੂਬੇ ਦੇ ਵਿੱਚ 45 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ। ਜਰਮਨੀ ਤੋਂ ਬਾਅਦ ਬੈਲਜੀਅਮ ਵੀ ਹੜ੍ਹ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਉੱਥੇ ਹੁਣ ਤੱਕ 27 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਜਰਮਨੀ ਦੀ ਚਾਂਸਲਰ ਐਂਜਲਾ ਮਾਰਕਲ ਏਅਰ ਵੀਲਰ ਇਲਾਕੇ ਦੇ ਵਿੱਚ ਹੜ੍ਹ ਨਾਲ ਬੁਰੀ ਤਰ੍ਹਾਂ ਨਾਲ ਬਰਬਾਦ ਹੋ ਗਏ ਇੱਕ ਪਿੰਡ ਸ਼ਿਕੁਲਡ ਦੇ ਦੌਰੇ ਤੇ ਜਾਣ ਵਾਲੀ ਹੈ। ਜਰਮਨੀ ਦੇ ਰਾਸ਼ਟਰਪਤੀ ਨੇ ਵੀ ਇਸ ਇਲਾਕੇ ਦਾ ਸ਼ਨੀਵਾਰ ਨੂੰ ਦੌਰਾ ਕੀਤਾ ਸੀ। ਉਹਨਾਂ ਕਿਹਾ ਕਿ ਇਸ ਇਲਾਕੇ ਨੂੰ ਲੰਬੇ ਸਮੇਂ ਤੱਕ ਮਦਦ ਦੀ ਲੋੜ ਪਵੇਗੀ। ਜਰਮਨੀ ਦੇ ਵਿੱਚ ਬੁੱਧਵਾਰ ਨੂੰ ਕੈਬਨਿਟ ਦੀ ਬੈਠਕ ਵੀ ਹੋਣ ਵਾਲੀ ਹੈ ਤੇ ਵਿੱਤ ਮੰਤਰੀ ਓਲਾਫ ਸਕੋਲਸ ਨੇ ਕਿਹਾ ਕਿ ਉਹ ਫੌਰੀ ਮਦਦ ਦੇ ਲਈ ਰਾਹਤ ਪੈਕੇਜ ਦਾ ਪ੍ਰਸਤਾਵ ਕੈਬਨਿਟ ਵਿੱਚ ਰੱਖਣਗੇ। ਓਲਾਫ ਨੇ ਦੱਸਿਆ ਕਿ ਹੜ੍ਹ ਨਾਲ ਹੋਈ ਬਰਬਾਦੀ ਦੀ ਭਰਪਾਈ ਦੇ ਲਈ 300 ਮਿਲੀਅਨ ਯੂਰੋ ਦੀ ਜ਼ਰੂਰਤ ਪਵੇਗੀ। ਸ਼ਨੀਵਾਰ ਦੀ ਰਾਤ ਜਰਮਨੀ ਅਤੇ ਚੈਕੋਸਲਾਵੀਆ ਦੇ ਬਾਰਡਰ ਅਤੇ ਆਸਟਰੀਆ ਦੇ ਨਾਲ ਲੱਗਣ ਵਾਲੀ ਸਰਹੱਦ ਤੇ ਵੀ ਹੜ੍ਹ ਵਰਗੇ ਹਾਲਾਤ ਪੈਦਾ ਹੋ ਗਏ ਸੀ। ਜਰਮਨੀ ਦੇ ਬਰਕਟੇਸ ਗਾਰਡਨ ਇਲਾਕੇ ਦੇ ਵਿੱਚ ਇੱਕ ਨਦੀ ਵਿੱਚ ਪਾਣੀ ਭਰ ਜਾਣ ਤੋਂ ਬਾਅਦ ਉੱਥੋਂ ਲਗਭਗ 65 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਉੱਥੇ ਇੱਕ ਵਿਅਕਤੀ ਦੀ ਮੌਤ ਦੀ ਪੁਸ਼ਟੀ ਵੀ ਹੋਈ ਹੈ। ਅਗਲੀ ਖਬਰ ਅਫਗਾਨਿਸਤਾਨ ਸੰਕਟ ਦੇ ਨਾਲ ਜੁੜੀ ਹੋਈ ਹੈ। ਕਤਰ ਦੀ ਰਾਜਧਾਨੀ ਦੋਹਾ ਦੇ ਵਿੱਚ ਅਫਗਾਨਿਸਤਾਨ ਸਰਕਾਰ ਅਤੇ ਤਾਲਿਬਾਨ ਦੇ ਵਿੱਚ ਗੱਲਬਾਤ ਹੋਈ, ਜਿਸ ਵਿੱਚ ਯੁੱਧ ਰੋਕਣ, ਤਾਲਿਬਾਨੀ ਕੈਦੀਆਂ ਦੀ ਰਿਹਾਈ ਅਤੇ ਅੰਤਰਿਮ ਸਰਕਾਰ ਬਣਾਉਣ ਤੇ ਦੋਵਾਂ ਪੱਖਾਂ ਨੇ ਆਪਣੀ ਆਪਣੀ ਗੱਲ ਰੱਖੀ। ਐਕਸਪ੍ਰੈਸ ਅਖਬਾਰ ਦੇ ਮੁਤਾਬਕ ਕਿਸੇ ਵੀ ਮਾਮਲੇ ਵਿੱਚ ਕੋਈ ਸਹਿਮਤੀ ਹਾਲਾਂਕਿ ਨਹੀਂ ਬਣ ਸਕੀ ਹੈ। ਇਸ ਮੌਕੇ ਅਫਗਾਨਿਸਤਾਨ ਸਰਕਾਰ ਦੇ ਪ੍ਰਤੀਨਿਧੀ ਮੰਡਲ ਦੇ ਮੁਖੀ ਅਬਦੁੱਲਾ ਅਬਦੁੱਲਾ ਨੇ ਕਿਹਾ ਕਿ ਸਾਡੀ ਸਭ ਦੀ ਪਹਿਲਾਂ ਯੁੱਧ ਦੀ ਪੂਰੀ ਤਰ੍ਹਾਂ ਨਾਲ ਸਮਾਪਤੀ ਅਤੇ ਸਰਬਸੰਮਤੀ ਨਾਲ ਸਿਆਸੀ ਹੱਲ ਦੀ ਤਲਾਸ਼ ਹੋਣੀ ਚਾਹੀਦੀ ਹੈ। ਸਾਡੀ ਸਭ ਦੀ ਨਿਗਾਹ ਸੰਯੁਕਤ ਭਵਿੱਖ ਤੇ ਹੋਣੀ ਚਾਹੀਦੀ ਹੈ, ਜਿਸ ਦੇ ਅਫਗਾਨੀ ਨਾਗਰਿਕ ਹੱਕਦਾਰ ਨੇ। ਇਸ ਮੌਕੇ ਤੇ ਤਾਲਿਬਾਨ ਪ੍ਰਤੀਨਿਧੀ ਮੰਡਲ ਦੇ ਨੇਤਾ ਅਬਦੁੱਲ ਗਨੀ ਬਿਰਾਦਰ ਨੇ ਕਿਹਾ ਕਿ ਕਿਸੇ ਵੀ ਸਿਆਸੀ ਸਮਝੌਤੇ ਤੱਕ ਪਹੁੰਚਣ ਦੇ ਲਈ ਸਭ ਤੋਂ ਜ਼ਰੂਰੀ ਹੈ ਇੱਕ ਦੂਸਰੇ ਤੇ ਅਵਿਸ਼ਵਾਸ ਨੂੰ ਖਤਮ ਕੀਤਾ ਜਾਏ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਨਿੱਜੀ ਸਵਾਰਥਾਂ ਨੂੰ ਨਜ਼ਰ ਅੰਦਾਜ਼ ਕਰਕੇ ਅਫਗਾਨਿਸਤਾਨ ਦੇ ਲੋਕਾਂ ਦੀ ਏਕਤਾ ਦੇ ਲਈ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਗਲੀ ਖਬਰ ਪਾਕਿਸਤਾਨ ਤੋਂ ਹੈ, ਜਿੱਥੇ ਅਫਗਾਨੀ ਰਾਜਦੂਤ ਦੀ ਧੀ ਦੀ ਪਿਟਾਈ ਤੇ ਇਮਰਾਨ ਖਾਨ ਨੇ ਅਲਟੀਮੇਟਮ ਜਾਰੀ ਕੀਤਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਆਪਣੇ ਗ੍ਰਹਿ ਮੰਤਰੀ ਸ਼ੇਖ ਰਸ਼ੀਦ ਨੂੰ ਕਿਹਾ ਕਿ ਇਸਲਾਮਾਬਾਦ ਵਿੱਚ ਅਫਗਾਨੀ ਰਾਜਦੂਤ ਨਜ਼ੀਬੁੱਲਾ ਅਲੀਖਿਲ ਦੀ ਧੀ ਸਿਲਸਿਲਾ ਅਲੀਖਿਲ ਨੂੰ ਅਗਵਾ ਕਰਕੇ ਕੁੱਟਣ ਵਾਲਿਆਂ ਨੂੰ 48 ਘੰਟਿਆਂ ਦੇ ਅੰਦਰ ਅੰਦਰ ਗ੍ਰਿਫ਼ਤਾਰ ਕੀਤਾ ਜਾਏ। ਇਮਰਾਨ ਖਾਨ ਨੇ ਕਿਹਾ ਕਿ ਇਸ ਦੇ ਲਈ ਹਰ ਤਰ੍ਹਾਂ ਦੇ ਸਾਧਨ ਵਰਤੇ ਜਾਣ ਤਾਂ ਕਿ
दोषी भज ना सकन। शुक्रवार नूं सिलसिला लेखल नूं इस्लामाबाद दे एक बाजार तों कुछ अणपछाते लोकां ने अगवा करके कुट्टिया सी। पाकिस्तान दे विदेश मंत्रालय ने भी कहा कि एजेंसियां दोषियां नूं फड़न दे विच लगियां होईयां। शेख रशीद ने पाकिस्तानी न्यूज चैनलां नूं कहा कि वह अफगानी राजदूत दे परिवार दे संपर्क विच ने। पाकिस्तानी गृह मंत्री ने कहा कि जिहड़े टैक्सी ड्राइवर ने अफगानी राजदूत दी धी नूं छड्डिया सी उस नूं गिरफ्तार कर लिया गया। इस दे नाल ही उस बाजार विच लगे सीसीटीवी फुटेज नूं वी खंगालिया जा रहा है। 27 सालां दी सिलसिला लिखल शुक्रवार दोपहर बाद इस्लामाबाद विच एक बेकरी तों टैक्सी दे विच सवार होके वापस परत रही सी। उसे टैक्सी ड्राइवर ने गड्डी विच एक होर बंदे नूं बिठाया ते उसे ने ही सिलसिला नूं अगवा कर लिया ते कुटमार भी कीती। बाद विच सिलसिला नूं बेहोशी दी हालत विच सड़क दे किनारे छड़ दिता गया सी। मैडिकल रिपोर्ट विच इस गल दी पुष्टि हुई है। इस सिलसिला दे नाल मारकुट कीती गई सी। एमरजेंसी बुलेटिन देखण वाले सारे दर्शकां दा धन्नवाद।